ਹੈਲੋ ਫਰੈਂਡਸ, ਅੱਜ ਆਪਾਂ ਬਣਾਵਾਂਗੇ ਖੰਘ ਕਫ ਤੇ ਜ਼ੁਕਾਮ ਦਾ ਘਰੇਲੂ ਨੁਸਖਾ। ਇਹਦੇ ਲਈ ਆਪਾਂ 5 ਬਦਾਮ ਲਏ ਆ, ਮੈਂ 2 ਸੁੱਕੀ ਖੰਜੂਰ ਲਈ ਆ, ਅਦਰਕ ਲਿਆ, ਹਲਦੀ ਲਈ ਹੈ ਤੇ ਗੁੜ ਲਿਆ ਤੇ ਥੋੜਾ ਜਿਹਾ ਆਪਾਂ ਪਾਉਣਾ ਵਿੱਚ ਇਹਦੇ ਨਮਕ। ਬਦਾਮਾਂ ਨੂੰ ਆਪਾਂ ਹੁਣ ਪੀਸ ਲਾਂਗੇ। ਹੁਣ ਬਦਾਮਾਂ ਨੂੰ ਮੈਂ ਪੀਸ ਲਿਆ, ਆ ਬਦਾਮ ਪੀਸੇ ਹੋਏ ਆ। ਹੁਣ ਜਿਹੜੀ ਸੁੱਕੀ ਖੰਜੂਰ ਹੈ ਇਹਨੂੰ ਵੀ ਆਪਾਂ ਪੀਸ ਲੈਣੇ ਆ, ਇਹਦਾ ਮਿਸ਼ਰਣ ਬਣਾ ਲੈਣੇ ਪੀਸ ਕੇ। ਹੁਣ ਆਪਾਂ ਜਿਹੜੇ ਸੁੱਕੀ ਖੰਜੂਰ ਸੀ ਉਹਨੂੰ ਵੀ ਆਪਾਂ ਪੀਸ ਲਿਆ ਹੈ। ਹੁਣ ਆਪਾਂ ਅਦਰਕ ਦਾ ਕੱਦੂਕਸ਼ ਕਰਕੇ ਜੂਸ ਕੱਢ ਲੈਣੇ ਆ। ਆਪਾਂ ਅਦਰਕ ਨੂੰ ਕੱਦੂਕਸ਼ ਕਰ ਲਿਆ। ਹੁਣ ਇਹਨੂੰ ਇਹਦੇ ਵਿੱਚ ਨਿਚੋੜ ਲਾਂਗੇ, ਚਾਹ ਪਾਣੀ ਦੇ ਨਾਲ ਕੌਲੀ ਦੇ ਵਿੱਚ ਨਿਚੋੜ ਲਾਂਗੇ। ਆਪਾਂ ਅਦਰਕ ਦਾ ਜੂਸ ਕੱਢ ਲਿਆ ਹੈ ਤੇ ਜਿਹੜਾ ਉਹਦਾ ਛਿੱਲਾ ਸੀ, ਇਹ ਛਿੱਲੜ ਦਾ ਸੀ ਜਿਹਦਾ ਆਪਾਂ ਜੂਸ ਕੱਢਿਆ ਅਦਰਕ ਦਾ, ਇਹ ਵੀ ਆਪਾਂ ਚਾਹ 'ਚ ਪਾ ਸਕਦੇ ਇਹਨੂੰ ਸੁਕਾ ਕੇ। ਆਪਾਂ ਲਈ ਆ ਖਸਖਸ, ਟੇਬਲ ਸਪੂਨ ਆਪਾਂ ਲੈਣੇ ਆ ਖਸਖਸ ਦੇ ਤੇ ਉਹਨੂੰ ਪੀਸ ਲੈਣਾ, ਪੀਸ ਕੇ ਵਿੱਚ ਪਾਉਣਾ ਹੈ। ਮੈਂ 2 ਟੇਬਲ ਸਪੂਨ ਲਏ ਆ ਖਸਖਸ ਦੇ ਤੇ ਇਹਨੂੰ ਪੀਸ ਲੈਣਾ ਚੰਗੀ ਤਰ੍ਹਾਂ। ਹੁਣ ਮੈਂ ਖਸਖਸ ਨੂੰ ਪੀਸ ਲਿਆ ਹੈ। ਹੁਣ ਆਪਾਂ ਬਣਾਉਣਾ ਸ਼ੁਰੂ ਕਰਦੇ ਆ। 1 ਗਲਾਸ ਪਹਿਲਾਂ ਪਾਵਾਂਗੇ ਪਾਣੀ ਦਾ, ਵਿੱਚ ਪਾਵਾਂਗੇ ਜਿਹੜਾ ਆਪਾਂ ਅਦਰਕ ਦਾ ਜੂਸ ਕੱਢਿਆ ਸੀ। ਪਾਣੀ ਗਰਮ ਹੋ ਚੁੱਕਿਆ ਹੈ। ਹੁਣ ਆਪਾਂ ਪਾਵਾਂਗੇ ਵਿੱਚ ਇਹਦੇ ਬਦਾਮ ਪੀਸੇ ਹੋਏ ਤੇ ਹਿਲਾਵਾਂਗੇ ਇਹਨੂੰ। ਹੁਣ ਇਹ ਵਿੱਚ ਮਿਕਸ ਬਦਾਮ ਹੋ ਗਿਆ। ਹੁਣ ਵਿੱਚ ਪਾਵਾਂਗੇ ਆਪਾਂ ਜਿਹੜੀ ਖੰਜੂਰ ਪੀਸੀ ਹੋਈ ਸੀ। ਹੁਣ ਵਿੱਚ ਇਹਦੇ ਪਾਵਾਂਗੇ ਆਪਾਂ ਖਸਖਸ ਪੀਸੀ ਵੀ ਤੇ ਹਿਲਾਈ ਜਾਣਾ। ਜਿੰਨਾ ਚਿਰ ਇਹ ਅੱਧਾ ਗਲਾਸ ਨਾ ਰਹੇ ਜੇ ਉਨਾ ਚਿਰ ਆਪਾਂ ਸਾਰੀ ਚੀਜ਼ ਨੂੰ ਉਨਾ ਚਿਰ ਹਿਲਾਈ ਜਾਣਾ ਆਪਾਂ। ਹੁਣ ਵਿੱਚ ਇਹਦੇ ਪਾਵਾਂਗੇ ਆਪਾਂ ਗੁੜ ਤੇ ਇਹਨੂੰ ਹਿਲਾਵਾਂਗੇ। ਹੁਣ ਆਪਾਂ ਵਿੱਚ ਇਹਦੇ ਹਲਦੀ ਐਡ ਕਰ ਦਾਂਗੇ ਤੇ ਥੋੜਾ ਜਿਹਾ ਨਮਕ। ਇਹ ਦੇਸੀ ਨੁਸਖਾ ਆਪਣਾ ਬਣ ਕੇ ਤਿਆਰ ਹੋ ਗਿਆ। ਹੁਣ ਇਹਨੂੰ ਆਪਾਂ ਥੱਲੇ ਡਾਰ ਲਾਂਗੇ। ਆਪਣਾ ਦੇਸੀ ਨੁਸਖਾ ਬਣ ਕੇ ਤਿਆਰ ਹੈ। ਜੇ ਵੱਡੇ ਨੇ ਲੈਣਾ ਤਾਂ 3 ਟਾਈਮ ਲੈਣਾ ਤੇ 2 ਚਮਚ। ਜੇ ਛੋਟੇ ਬੱਚੇ ਨੇ ਲੈਣਾ ਤੇ ਇਹ 1 ਟੇਬਲ ਸਪੂਨ ਲੈਣਾ ਹੈ ਛੋਟੇ ਬੱਚੇ ਨੇ। ਜੇ ਵੱਡੇ ਨੇ ਲੈਣਾ ਤਾਂ 3 ਟਾਈਮ ਲੈਣਾ ਦਿਨ 'ਚ, ਉਹ 2 ਚਮਚੇ। ਇਹ ਟੇਬਲ ਸਪੂਨ ਹੈ। ਇਹ ਬਣ ਕੇ ਆਪਣਾ ਘਰੇਲੂ ਨੁਸਖਾ ਤਿਆਰ ਹੈ ਖੰਘ ਕਫ ਤੇ ਜ਼ੁਕਾਮ ਤੋਂ। ਤੁਸੀਂ ਘਰੇ ਟਰਾਈ ਜ਼ਰੂਰ ਕਰਕੇ ਦੇਖਿਓ ਤੇ ਕਮੈਂਟ 'ਚ ਦੱਸਿਓ ਜੇ, ਤੇ ਗਾਂ ਸ਼ੇਅਰ ਵੀ ਕਰਿਓ।